हेलो गाइस, वाचिंग टू माय चैनल एमपी सुंदर राइडर। सब्सक्राइब टू चैनल, लाइक एंड दिस वीडियो। तो सारे मेरे लोग सत श्री अकाल। बाकी आप वीडियो इस टॉपिक बना रहे हैं कि तुम देख ही चुके हो पलटीना बाइक है। पलटीना बाइक की वैसे वीडियो दी मैं बनानी सी तो ब्लॉग वह नहीं पाया सी, इस करके मैं थोड़ा मीनिंग की मीटर वगैरह जो ना बंद किया, मीनिंग की मीटर उसका इस तरह बंद किया कि जी रीडिंग सी रीडिंग बंद की हुई सी। तो जी उसकी मीनिंग जिन्होंने कहें अपना रेस वाली जी होंगी कल वो चलती पई सी, ठीक है। तो मैंने फ्यूल की मीनिंग की एवरेज नहीं पता लग रही थी, इस करके मैं थोड़ा हूँ फिर दोबारा सैट कर लगा वा। तो इस करके मीटर आवे तुम दिखा, खुला हुआ पाया मेरे को मीटर भी। तो बाकी बाइक भी खोल दी गई है, अगों बाइक खुली है। तो बाइक खुल गई, बाकी हम मीटर जरा इन एक एल ई डी करना, मैंने कि एल ई डी ब्लू लाइट या वाइट लाइट इन्होंने पानी है। तो बाकी देखते हैं कि पाई मेरा इधर तो ब्लू आ वैसे, क्योंकि ये फ्रंट पर मैंने कि ब्लू टेप भी हुई है। तो देखते हैं जे सही लगेगी ब्लू तो ठीक है, नहीं तो आउट तो टेप ला देंगे। तो बाकी लैमीनेशन ये की हुई सी तो वधिया लगी मैं। बाकी व्हील तुम ब्लॉक चेक कर सकते हो व्हीलों का भी, ठीक है। व्हील बहुत वधिया लगे मीनिंग जिन्हें जिन्होंने देखे बहुत वधिया लगे। एक मीनिंग की ना पैरट कलर भी नहीं आते, एक डिफरेंट जो कलर च आते हैं, ठीक है। तो वधिया लगे जो दूसरी बाइक है तुम भी देख सकते हो, पल्सर मेरे वाली खड़ी है 150 पल्सर 150 जी मैं अपने फ्रेंड नूं देती सी मेरे वाली पलटीना। तो इस मीटर वगैरह खुलता है, बाकी गजब लग रही है भाई। ए सिंपल सी हो जाए कि गोल मीटर छोटा एल ई डी लग जाए इतना एक मजा आ जाए बाइक वधिया लग रही है। तो वैसे इदा नहीं मैनू पसंद लगनी क्योंकि ये फैमिली बाइक है मेरी, तो इस करके थोड़ा बहुत मैं अपने वालों करता रहना। अपना डिफरेंट कलर डिफरेंट लुक लगती है मीनिंग कलर की, ये कैमरे के वक्रा लग रहा है, ठीक है। जिस तरह उन्होंने टैंकी का कलर पीला पीला है जाप रहा है पैरट कलर है, क्योंकि फोन का कैमरा है मोबाइल, ठीक है। बाकी बाइक का हूँ जो अपना मीटर है, मीटर खोल के इन एल ई डी करते हैं। एल ई डी करके मीटर इनू तो एल ई डी के करना मीनिंग कि जो ये बल्ब होंगे फ्यूज वगैरह बल्ब है वो क्ड के अपना ब्लू या वाइट पा देने, मेरे लगता ब्लू पाने ब्लू बल्ब पा के। तो दैस बाकी जोड़ा अपना पल्सर बाइक है ये दुकान पर अच्छा ये मीनिंग कि पानी चला गया सी टैंकी दे, एक टी पॉइंट खराब हो गया सी पल्सर टी पॉइंट। तो एक आ टी पॉइंट नव है टी पॉइंट ये पा लगे इनू, तो यदा मैं हेड उड खोल के एक एवरेज चेक करनी सी, इस करके मीनिंग कि वह मीटर वाला मैं सिस्टम करना पैना खोल के सारा ही सारा खोलना पैना जिन्हों मीटर अपना खिलारना है। मैं हूँ खिला रहा इनू 13-13 के मीटर खिलार दिता सी, ठीक है। अवे 13-13 के खिलारता सी ते सुई चलती सी ते अपना मीटर खलोता सी, जे किसी ने खिलारना हो अपने को आ सकता बई आप खिलार देंगे मीटर। तो जे बैक भी करना होगा तो थोड़ा बहुत बैक भी कर देंगे, ठीक है। बाकी बाइक ए तो जैड ओके रिपोर्ट हो गई अपनी। तो कई आते तू स्टंटबाजी तैयार करदा, मैं नहीं, आप सिर्फ लॉन्ग रूट पर बाइक रेडी करी दी है। बाकी यदा हूँ मगराड़ मगरूड़ गांह वढ़ांगे आप, पिछला मगराड़ ला देंगे डुप्लीकेट, क्योंकि रीजनल रीजनल मिला के रख लेना, क्योंकि मैं रीजनल ये जिन्नी चीज़ा मेरे तो सारिया पई हैं, बस ये जे मुठे आ उन्हों तो लावा मेरे तो सारी ए तो जैड मीनिंग जो यदा मीनिंग आप हैंडल चेंज किया अपना यदा लैग गार्ड सॉरी लैग गार्ड कहता पैर रखने वाला परले बने फुट स्ट्रैट वो भी लेडीज़ वाला वो भी मेरे तो पाया है, सारा कुछ पाया है। फिल्टर भी यदा रीजनल पाया मेरे तो, ठीक है। समान यदा मैंने सारा पाया मेरे को, पर चक्कर यह है कि मैं सिर्फ मॉडिफिकेशन करदा बाइक जिहड़ा समान हुंदा मैं रख लैंदा अपनी बाइक का। हुण इस बाइक का सी इहदा भी मैं रखिया सी, उहनूं मैं देता सी अपने ब्रोड जोबन नूं, उहनूं वेचता मैं। तो यह उन्हें इहदा समान हैगा सी उहदे कोल, पर इन्हें मेरे सानूं सुरसट दित्ता होणा वा, इहदा कम कुम थोड़ा बहुत उन्हें आप भी करवाया सी बाद च, ठीक है। ब्लॉक इहदे मैं पाए सी, तां बाकी अज दा ब्लॉक इहदा है। तो मीटर दे मीनिंग कि टेप ला देंगे उत्तों, ये ब्ल्यू टेप ला देंगे तो फिर ब्ल्यू वैसे मीटर हो जाएगा। तो बाकी ब्लॉग तुम अगला ब्लॉग दे चेक कर लियो, क्योंकि मैं ब्लॉग मैनू थोड़ा होर तरह लग रहा है ब्लॉग पाना, क्योंकि सब्सक्राइबर वगैरह वध नहीं रहे, इस करके चैनल सब्सक्राइब कर दो, लाइक कर दो, शेयर कर दो भाई। तो बाकी खोल लगे लगे हूँ मैं टाइम लगे ना, तो जो हो सके तो मैं थोड़ी बिचों फिर अगला नैक्सट ब्लॉग थोड़ा जि ब्लॉग पाँगा, ठीक है। इन खोलना फिर मैं तुम्हें दिखाऊंगा। लो जी ये खुल के इस तरह का हो जाता है मीनिंग, किस तरह का पिछले दिखता है ये मीनिंग, एक इतने बल्ब होंगे ये, ठीक है। तो एक इतने आ एक आए एक आए एक आए, ठीक है। हूँ इस तुम दिखा कि कितने कितने, ठीक है। आ हो गया मीटर का मीनिंग मेन वाइट कलर का, जो ब्लू कलर का होंगे, ठीक है। एक आप ये चेंज कर देना, ये ब्लू पा देना। दूसरा सैकेंड होंगे एक मीनिंग इंडीकेटर का, इतने इंडीकेटर का होंगे मेन हैडलाइट का होंगे।
ਤਾਂ ਇਹਨਾਂ ਨੂੰ ਆਪਾਂ ਚੇਂਜ ਕਰਨਾ ਇੱਕ ਐਨ ਨਿਊਡਲ ਨਿਊਡਲ ਦਾ ਹੁੰਦਾ ਆਪਾਂ ਉਹ ਵੀ ਬਲੂ ਉਹਨੂੰ ਵਾਈਟ ਪਾ ਦਾਂਗੇ ਠੀਕ ਹੈ। ਤਾਂ ਇੱਕ ਮੀਟਰ ਦਾ ਹੋਇਆ ਹੁੰਦਾ ਜਿਹੜਾ ਉੱਪਰ ਇਹ ਮੀਟਰ ਦਾ ਮੀਨਿੰਗ ਆਹ ਵਾਲਾ ਇਹ ਮੀਟਰ ਦਾ ਮੀਨਿੰਗ ਲਾਈਟ ਦਾ ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕਿ ਥੋੜ੍ਹਾ ਆਪਾਂ ਇਹ ਜਿਹੜੇ ਉੱਪਰਲੇ ਨੇ ਇਹਨਾਂ ਨੂੰ ਬਲੂ ਕਰਦੇ ਹਾਂ ਠੀਕ ਹੈ। ਬਾਕੀ ਜੇ ਹੋ ਸਕੇ ਹੁਣ ਇਹ ਟੇਪ ਉਤਾਰ ਦਿੰਦੇ ਹਾਂ ਇਹਨਾਂ ਨੂੰ ਦੇ ਪਹਿਲਾਂ ਮੈਂ ਬਲਬ ਚੇਂਜ ਕਰਦਾ ਫਿਰ ਇਹਨਾਂ ਨੂੰ ਦਿਖਾਉਂਦਾ ਤੁਹਾਨੂੰ। ਆਹ ਹੁੰਦੇ ਆ ਮੱਛੀ ਬਲਬ ਆਪਣੇ ਇਹਦੇ ਵਿੱਚ ਇਹ ਪੈਂਦੇ ਆ ਮੱਛੀ ਬਲਬ ਪੈਂਦੇ ਨੇ ਇਹ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਸਕਦੇ 20-20 ਰੁਪਏ ਦਾ 30-30 ਰੁਪਏ ਦਾ ਬਲਬ ਮਿਲ ਜਾਂਦਾ ਠੀਕ ਹੈ। ਇਹ ਬਲਬ ਪਾਉਣੇ ਆਪਾਂ ਲਓ ਅਸੀਂ ਇਹਦੇ ਵਿੱਚ ਬਲਬ ਕਨੈਕਸ਼ਨ ਕਰ ਚੁੱਕੇ ਹਾਂ ਤਾਂ ਬਾਕੀ ਥੋੜ੍ਹਾ ਇਹਦੀ ਵੋਲਿਊਮ ਘਟਾਉਣਾ ਮੈਂ ਹਾਂਜੀ ਬਾਕੀ ਬਲਬ ਕਨੈਕਸ਼ਨ ਕਰ ਦਿੱਤੇ ਆਪਾਂ ਇਹਨਾਂ ਇਹਨਾਂ ਸਿਰਫ ਇਹਨਾਂ ਦੋਨਾਂ 'ਚ ਪਾਏ ਆ ਬਾਕੀ ਇਹਨਾਂ ਦੇ ਵਿੱਚ ਮੇਰਾ ਇਰਾਦਾ ਹੈ ਕਿਸੇ ਦੇ ਇੱਕ ਦੇ ਵਿੱਚ ਮੀਨਿੰਗ ਵਾਈਟ ਥੋੜ੍ਹੀ ਵਾਈਟ ਪਾਵਾਂਗੇ ਪਹਿਲਾਂ ਚੈੱਕ ਕਰ ਲਈਏ ਆਪਾਂ ਜਗਾ ਕੇ ਠੀਕ ਹੈ ਮੀਨਿੰਗ ਇਹਨੂੰ ਕਨੈਕਸ਼ਨ ਕਰਕੇ ਸਿਰਫ ਬਾਈਕ ਆਪਾਂ ਔਨ ਹੀ ਕਰਨੀ ਹੈ ਤਾਂ ਇਹਨੇ ਜਗ ਪੈਣਾ ਠੀਕ ਹੈ ਕਨੈਕਸ਼ਨ ਚੈੱਕ ਕਰ ਲਈਏ ਪਹਿਲਾਂ ਆਪਾਂ। ਵਾਓ ਬਾਈ ਸੋ ਨਾਈਸ ਕਿ ਇੱਕ ਡਿਫਰੈਂਟ ਲੁੱਕ ਮਿਲ ਚੁੱਕੀ ਹੈ ਮੀਟਰਾਂ ਨੂੰ ਤਾਂ ਆਪਾਂ ਮੇਨ ਹੈੱਡਲਾਈਟ ਦਾ ਜਿਹੜਾ ਉਹ ਆਪਾਂ ਚੈੱਕ ਕਰਨਾ ਉਹ ਇਹ ਜਗ ਕਿਉਂ ਨਹੀਂ ਰਿਹਾ। ਓਕੇ ਇਹ ਜਗੂਗਾ ਇਸ ਤਰ੍ਹਾਂ ਹਾਂ ਠੀਕ ਹੈ ਅਭੀ ਜਗ ਰਿਹਾ ਪਰ ਇਸ ਦੇ ਵਿੱਚ ਦਿਖ ਨਹੀਂ ਰਿਹਾ ਹਾਂ ਦਿਖ ਰਿਹਾ ਪਰ ਬਹੁਤ ਲਾਈਟ 'ਚ ਦਿਖ ਰਿਹਾ ਆਵੇ ਥੋੜ੍ਹਾ ਜਿਹਾ ਦਿਖ ਰਿਹਾ। ਇਹਨੂੰ ਆਪਾਂ ਚੇਂਜ ਕਰਦੇ ਹਾਂ ਇਹਨੂੰ ਵਾਈਟ ਵਗੈਰਾ ਪਾਉਂਦੇ ਹਾਂ ਇਹਦੇ ਵਿੱਚ ਵਾਈਟ ਪਾਉਂਦੇ ਹਾਂ ਇਹਦੇ ਵਿੱਚ ਕੋਈ ਆਪਣਾ ਜਿਹੜੇ ਇਸ਼ਾਰੇ ਨੇ ਇਹਨਾਂ ਵਿੱਚ ਪਾਉਂਦੇ ਹਾਂ ਫਿਰ ਚੈੱਕ ਕਰਾਉਂਦੇ ਤੁਹਾਨੂੰ ਹੋਰ। ਵਾਓ ਬਈ ਕਿਆ ਪਤਾ ਹੈ ਕਿ ਇਹ ਜੋ ਐਨ ਹੈ ਬਹੁਤ ਅੱਛਾ ਲੱਗ ਰਿਹਾ ਵਾਈਟ ਕਲਰ ਇਸਮੇ ਡਾਲ ਦਿਆ ਤੋ ਇੱਕ ਡਿਫਰੈਂਟ ਹੀ ਲੁੱਕ ਆ ਚੁੱਕੀ ਹੈ ਇਹ ਵੀ ਥੋੜ੍ਹਾ ਹਾਂ ਇਹ ਥੋੜ੍ਹਾ ਅਬ ਦਿਖ ਰਿਹਾ ਪਹਿਲੇ ਨਹੀਂ ਦਿਖ ਰਿਹਾ ਤਾਂ ਤੋ ਜੋ ਇੰਡੀਕੇਟਰ ਹੈ ਇੰਡੀਕੇਟਰ ਕਾ ਬਹੁਤ ਅੱਛਾ ਲੱਗ ਰਿਹਾ ਵੋ ਵੀ ਲੁੱਕ ਇੱਕ ਡਿਫਰੈਂਟ ਲੁੱਕ ਲੱਗ ਰਿਹਾ ਪਰ ਇਹ ਦੂਸਰੀ ਸਾਈਡ ਨਹੀਂ ਚੱਲ ਰਿਹਾ ਕਿਉਂਕਿ ਵੋ ਇੱਕ ਸਿੰਗਲ ਦੂਸਰਾ ਨੋਰਮਲ ਬਲਬ ਹੋਤਾ ਹੈ ਤੋ ਇਹ ਹੋ ਸਕਾ ਤੋ ਇਹ ਸਿੰਪਲ ਯੇ ਡਾਲ ਦਿੱਤੇ ਭਾਈ ਸਾਹਿਬ ਮਜ਼ਾ ਆ ਗਿਆ ਇੱਕ ਲੁੱਕ ਬਾਈਕ ਦੀ ਲੁੱਕ ਤਿਆਰ ਹੋ ਚੁੱਕੀ ਹੈ ਠੀਕ ਹੈ। ਤਾਂ ਬਾਕੀ ਮੈਂ ਦੇਖਦਾ ਮੈਂ ਥੋੜ੍ਹੀ ਟੇਪ ਉਤਾਰ ਕੇ ਦੇਖਦਾ ਮੈਂ ਹਾਂ ਟੇਪ ਉਤਾਰ ਕੇ ਵੀ ਮੈਂ ਦੇਖ ਰਿਹਾ ਮੈਂ ਬਿਲਕੁਲ ਬਹੁਤ ਬਲੂ ਕਲਰ ਦਿਖ ਰਿਹਾ ਅਤੇ ਜੇ ਹੋ ਸਕੇ ਤਾਂ ਮੈਂ ਟੇਪ ਇਹ ਉਤਾਰ ਦੇਣੀ ਹੈ ਤਾਂ ਬਾਕੀ ਚੈੱਕ ਕਰਦੇ ਬਹੁਤ ਸੋਹਣਾ ਲੱਗ ਰਿਹਾ ਹੈ ਠੀਕ ਹੈ। ਬਾਕੀ ਮੈਨੂੰ ਕਈ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਹਾਂ ਮੈਨੂੰ ਹਿੰਦੀ ਬੋਲਣੀ ਆਉਂਦੀ ਹਿੰਦੀ ਬੋਲਣੀ ਆਉਂਦੀ ਹੈ ਨਹੀਂ ਆਉਂਦੀ ਠੀਕ ਹੈ। ਹਾਂ ਮੈਨੂੰ ਕਈ ਜਣੇ ਕਹਿੰਦੇ ਵੀ ਆ ਕਿ ਬਈ ਤੂੰ ਹਿੰਦੀ ਵੀ ਅਤੇ ਪੰਜਾਬੀ ਵਿੱਚ ਮਿਕਸ ਕਰਦਾ ਹੈ ਬਈ ਮੈਨੂੰ ਜਿਸ ਤਰ੍ਹਾਂ ਇੱਕ ਡਿਫਰੈਂਟ ਮਜ਼ਾ ਆਉਂਦਾ ਗੱਲ ਕਰਨ ਦਾ ਮੈਂ ਉਸ ਤਰ੍ਹਾਂ ਹੀ ਕਰਦਾ ਹੈ ਮੈਨੂੰ ਕਈ ਜਣੇ ਇਸੇ ਕਰਕੇ ਮੇਰੀ ਵੀਡੀਓ ਦੇਖਦੇ ਨੇ ਠੀਕ ਹੈ ਨਾ। ਹੁਣ ਆਪਾਂ ਇਹਦੀ ਪਲੱਗਿੰਗ ਉਤਾਰ ਕੇ ਤਾਂ ਇਸ ਨੂੰ ਫਿਟਿੰਗ ਵਗੈਰਾ ਨਹੀਂ ਕਰਨਾ ਹਿੱਸਾ 'ਚ ਇਹਦੀ ਮੀਨਿੰਗ ਮੀਟਰ ਦੀ ਜਿਹੜੀ ਰੀਡਿੰਗ ਹੈ ਉਹਨੂੰ ਚਾਲੂ ਕਰਨਾ ਮੀਟਿੰਗ ਦੀ ਜਿਹੜੀ ਮੀਟਰ ਦੀ ਰੀਡਿੰਗ ਹੈ ਉਹਨੂੰ ਚਾਲੂ ਕਰਦੇ ਹਾਂ ਆਪਾਂ ਠੀਕ ਹੈ। ਮੀਟਰ ਦੀ ਰੀਡਿੰਗ ਚਾਲੂ ਕਰਕੇ ਫਿਰ ਉਹਨੂੰ ਫਿਟਿੰਗ ਵਗੈਰਾ ਕਰਕੇ ਤਾਂ ਫਿਰ ਬਾਈਕ ਦੀ ਤੁਹਾਨੂੰ ਇੱਕ ਮਤਲਬ ਕਿ ਥੋੜ੍ਹੀ ਜਿਹੀ ਡਰਾਈਵ ਦਿਖਾਊਂਗਾ ਜੋ ਇਹਦੇ ਮੀਨਿੰਗ ਕਿ ਵੀਲ ਕਲਰ ਨੇ ਇਹ ਤੁਹਾਨੂੰ ਪਤਾ ਲੱਗ ਜਾਏਗਾ ਹਾਂ ਵੀਲ ਕਲਰ ਕਿਸ ਤਰ੍ਹਾਂ ਦੇ ਲੱਗ ਰਹੇ ਨੇ ਠੀਕ ਹੈ ਬਾਈਕ ਨੂੰ ਮੀਨਿੰਗ ਇੱਥੇ ਅੰਦਰੇ ਸਟਾਰਟ ਕਰਕੇ ਬਾਈਕ ਨੂੰ ਜਾਂ ਬਾਹਰ ਉੱਥੇ ਸਟਾਰਟ ਕਰਕੇ ਪਿਛਲਾ ਵੀਲ ਦਿਖਾਵਾਂਗਾ ਤੁਹਾਨੂੰ ਠੀਕ ਹੈ। ਬਾਕੀ ਨੋਰਮਲ ਬਹੁਤ ਵਧੀਆ ਲੱਗ ਰਿਹਾ ਵੀਲ ਮੈਂ ਥੋੜ੍ਹਾ ਮਤਲਬ ਬਾਜ਼ਾਰ 'ਚ ਘੁੰਮਣ ਫਿਰਨ ਗਏ ਆ ਕਈ ਯਾਰਾਂ ਦੋਸਤਾਂ ਨੇ ਪੁੱਛਿਆ ਵੀ ਜਾਂਦੇ ਬਹੁਤ ਵਧੀਆ ਲੱਗ ਰਿਹਾ ਸੋਹਣੇ ਲੱਗ ਰਿਹਾ ਵੀਲ ਕਈ ਨੇ ਇਹ ਦੱਸਿਆ ਕਈ ਆਖ ਰਹੇ ਸੀ ਕਿ ਟੇਪ ਹੈ ਬਈ ਟੇਪ ਨਹੀਂ ਹੈ ਸਪਰੇ ਹੈ ਸਪਰੇ ਮਰੀਓਨਟੋ ਸਪਰੇ ਮਿਲਦੀ ਹੈ ਇਹ ਸਪਰੇ ਇਸ ਟਾਈਮ ਮੇਰੇ ਕੋਲ ਖਰਾਬ ਪਈ ਹੈ ਮੈਨੂੰ ਵੀ ਸਹੀ ਨਹੀਂ ਗੀ ਬਾਕੀ ਇਹ ਹੈਗੇ ਸੀ ਬਹੁਤ ਵਧੀਆ ਸੀ ਮਤਲਬ ਜਿਹੜੀ ਮੇਰੇ ਕੋਲ ਪਹਿਲਾਂ ਵਾਲੀ ਸੀ ਸਪਰੇ ਬਹੁਤ ਵਧੀਆ ਸੀ ਇੱਕ ਮੀਨਿੰਗ ਲੁੱਕ ਟਾਈਪ ਸੀ ਵਧੀਆ ਸੀ ਤਾਂ ਬਾਕੀ ਜੇ ਹੋ ਸਕਿਆ ਸਪਰੇ ਹੋਰ ਵੀ ਲੈ ਕੇ ਆਊਂਗਾ ਕਲਰਫੁੱਲ ਲੈ ਕੇ ਆਊਂਗਾ ਬਾਕੀ ਇਹਨਾਂ ਕਿ ਆਪਣੀ ਦੁਕਾਨ 'ਤੇ ਇਸ ਟਾਈਮ ਬਹੁਤ ਸਮਾਨ ਪਿਆ ਕਾਫੀ ਹੈ ਜਿੰਨਾ ਹੋ ਸਕੇ ਕਿ ਮੇਰੇ ਕੋਲ ਇਹ ਤੋਂ ਕਾਫੀ ਹੁਣ ਮੈਂ ਕਰਾਂਗਾ ਕਿ ਸਮਾਨ ਥੋੜ੍ਹਾ ਬਹੁਤਾ ਹੋਰ ਵਧਾਉਂਦਾ ਵਾਂ ਬਾਕੀ ਮੇਰੇ ਤੋਂ ਕੀ ਹੈ ਮੇਰੇ ਤੋਂ ਮਿਲ ਗਈ ਰਿਪੇਅਰ ਦਾ ਵੀ ਥੋੜ੍ਹਾ ਕਿ ਬਾਈ ਇੰਜਨ ਰਿਪੇਅਰ 'ਤੇ ਨਹੀਂ ਮੀਨਿੰਗ ਕਿ ਬਾਡੀ ਰਿਪੇਅਰ ਜਾਂ ਮੀਨਿੰਗ ਚੈਨ ਸੈੱਟ ਵਗੈਰਾ ਐਵਰੀਥਿੰਗ ਵਗੈਰਾ ਵਗੈਰਾ ਇੱਦਾਂ ਥੋੜ੍ਹਾ ਬਹੁਤਾ ਰਿਪੇਅਰ ਦਾ ਵੀ ਤਾਂ ਬਾਕੀ ਇਹਨੂੰ ਫਿਟਿੰਗ ਕਰਦੇ ਹਾਂ ਤਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਲਓ ਜੀ ਅਸੀਂ ਇਹਨੂੰ ਦਿੱਤਾ ਹੈ ਖੋਲ ਓਪਨ ਓਪਨ ਹੋ ਚੁੱਕਾ ਹੈ ਤਾਂ ਸਾਰਾ ਹੀ ਮੈਨੂੰ ਕਵਰ ਪੇਚ ਵਗੈਰਾ ਸਾਰਾ ਕੁਛ ਖੁੱਲ ਗਿਆ ਬਾਕੀ ਇਹਨੂੰ ਆਪਾਂ ਰੀਡਿੰਗ ਸਟਾਰਟ ਕਰਕੇ ਤਾਂ ਫਿਰ ਤੁਹਾਨੂੰ ਫਿਟਿੰਗ ਕਰਕੇ ਉਸ ਤੋਂ ਬਾਅਦ ਬਾਕੀ ਵੈਸੇ ਤਾਂ ਜਿਹੜਾ ਮੈਨੂੰ ਐਲ ਈ ਡੀ ਦੇ ਵਗੈਰਾ ਸੀ ਉਹ ਤੁਹਾਨੂੰ ਮੈਂ ਦਿਖਾ ਦਿੱਤਾ ਬਾਕੀ ਬਾਈਕ ਨੂੰ ਹੁਣ ਮੈਂ ਕਰ ਲੱਗਾ ਕਿ ਬਾਈਕ ਫਿਟਿੰਗ ਹੀ ਕਰਨੀ ਹੈ ਵੈਸੇ ਕਿਉਂਕਿ ਉਹਨੂੰ ਹੋ ਚੁੱਕਾ ਸਾਰਾ ਕੰਮ ਮੇਰਾ ਤਾਂ ਬਾਈਕ ਨੂੰ ਫਿਟਿੰਗ ਕਰਕੇ ਤਾਂ ਫਿਰ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਲੌਂਗ ਰੂਟ ਉਹ ਨਹੀਂ ਤਾਂ ਨੈਕਸਟ ਬਲੌਕ ਦੇ ਦਾਂਗਾ ਨਾਲੇ ਪਲਸਰ ਦੀ ਇੱਕ ਲੌਂਗ ਡਰਾਈਵ ਲੈ ਕੇ ਆਵਾਂਗੇ ਬਈ ਬਾਜ਼ਾਰ ਦੇ ਵਿੱਚ ਕਈ ਫੀਲ ਇੱਕ ਵੱਖਰਾ ਹੈ ਮਤਲਬ ਲੋਕ ਦੇਖਦੇ ਇਹੋ ਜਿਹੇ ਵੀ ਇਸ ਬਾਈਕ ਨੂੰ ਦੇਖਦੇ ਆ ਕਿਉਂ ਕਿਉਂਕਿ ਬਾਈਕ ਇੱਕ ਤਿਆਰ ਕੀਤੀ ਗਈ ਹੈ ਠੀਕ ਹੈ ਇਹ ਮੀਨਿੰਗ ਮੋਡੀਫਿਕੇਸ਼ਨ ਸਾਰੀ ਕੀਤੀ ਹੈ ਬਾਈਕ ਨੂੰ ਦੇਖਦੇ ਇਹੋ ਜਿਹੇ ਵੀ ਲੋਕ ਤਾਂ ਬਾਕੀ ਅਸੀਂ ਇੱਕ ਲੌਂਗ ਡਰਾਈਵ ਲੈ ਕੇ ਆਵਾਂਗੇ ਅਤੇ ਲੌਂਗ ਰੂਟ ਜਾਵਾਂਗੇ ਮੀਨਿੰਗ ਜਾਂ ਯੂਨੀਵਰਸਿਟੀ ਐਵਰੀਥਿੰਗ ਕਿੱਦਾਂ ਲੱਗੇ ਜਾਵਾਂਗੇ ਲੌਂਗ ਰੂਟ ਜ਼ਿਆਦਾ ਕਿੱਥੇ 'ਤੇ ਜਾਣਾ ਵਾ ਕਿਉਂਕਿ ਆਪਾਂ ਇਹ ਬਾਈਕ ਦੇਤੀ ਹੈ ਇਸ ਕਰਕੇ ਬਾਕੀ ਯੂਨੀਵਰਸਿਟੀ ਜਾਂ ਖਾਲਸਾ ਕਾਲਜ ਵੱਲ ਜਾਵਾਂਗੇ ਸ਼ਾਮ ਨੂੰ ਤਾਂ ਇਸ ਕਰਕੇ ਇਹਦੀ ਵੀਡੀਓ ਬਣਾਵਾਂਗੇ ਬਾਕੀ ਇਹਦੀ ਤਾਂ ਵੀਡੀਓ ਆਪਣੇ ਕੋਲ ਕਾਫੀ ਹੋ ਚੁੱਕੀਆਂ ਨੇ ਠੀਕ ਹੈ ਇਹਦੀ ਵੀਡੀਓ ਤੁਹਾਨੂੰ ਫਿਰ ਕੱਲ੍ਹ ਜਾਂ
ਅੱਜ ਸ਼ਾਮੀ ਦੇਖਦੇ ਹਾਂ ਪਾਉਂਦੇ ਹਾਂ, ਨਾਲੇ ਇਹ ਪਲਟੀਨਾ ਬਾਈਕ ਦੀ ਪਾ ਦਾਂਗੇ, ਠੀਕ ਹੈ। ਓਕੇ, ਥੈਂਕ ਯੂ, ਸਬਸਕ੍ਰਾਈਬ ਟੂ ਮਾਈ ਚੈਨਲ, ਲਾਈਕ ਐਂਡ ਦਿਸ ਵੀਡੀਓ, ਥੈਂਕ ਯੂ ਆਲਵੇਜ਼ ਗਾਈਜ਼।